लो जी, साढ़े कोई मीह नहीं, नेरी नहीं, कुछ नहीं हैगा, तां भी लाइट भज गई। बस दूर दूर माड़ी मोटी कोई शहर दी लाइट दिस रही है। असी तां अपने वह कंपनी च लाइट हैगी है, तो अपनी पही च हवा देखते फिरते हाँ। हाँ पिंड च भी कोई कोई इनवर्टर वाली लाइट चल रही है जी। तो मैं मम्मी असी सारे जने देख लो भी चमारू के नज़ारे। हवा तो लगती है फिर हूँ, जिहड़े आपां तां लाइट च रहण ही लिया, जिहड़े बेचारे परदेसी उह लाउंदे ने जीरियां लाउंदे ने, जिन्हां दे तां बिना ही लाइट तों अग बाल के रोटी बना रहे ने, देखो उहनां दा। हेलो जी, इधर आपां ने बनाउणियां ने आलू तोरियां। इधर आपां ने मसाला भुन लिया जी, ते मम्मी तो ना सुक्की जी सब्जी नहीं खाधी जांदी, तां करके थोड़ी जी रस मिसी जी बनावांगे, आपां सुक्की नहीं बनाउंदे। तोरियां दी सब्जी बहुत टेस्टी लगदी है जी। ते हुण मैं इहदे विच नमक मिर्च वगैरह पा दूंगी, ते तोरियां पा दूंगी, ते अपनी सब्जी बना लांगे जी। लो जी, मसाला भुज गया सीगा, इहदे च आपां आलू तोरी पाती। तुहानूं दस्सिया वी रस मिसी दी सब्जी बनावांगे, तां करके ना मैं जी आपां इहदे विच इक कौली हुण पाणी दी पा दिंदे आ। फिर इन्हें चंगी तरह पकावे 15 मिनट पूरा, फिर अपनी सब्जी बन के तैयार हो जूगी जी। लो जी, इधर अमरूद की चाट बना के हटी हाँ, जिदे विच नमक काली मिर्च ते चाट मसाला पाया है। चलो जी, हुण आपां इह टेस्ट करदे हाँ जी। जिहड़े अमरूद ने गर्मी सर्दी सारे मौसम च चलते ने, ते शुगर वालिआं वास्ते बहुत ज़्यादा ठीक ने जी खाण वास्ते। किंदर आए घर, मैं थोड़ी ही जामना ही तोड़ लिया। हाँ जी हाँ, और जामन तोड़ ले जाती। अच्छा ठीक है जी, हुण आपां मैं तुहानूं दस्सिया वी जामना तोड़ के लिआउणे आ जी। हाँ हाँ, ते बस हुण इत्थों थोड़े ही तोड़ लैणे ने, जदे धो के अपनी छक लैणियां ने फ्रैश फ्रैश। मैं तां हजे जाणे लगदी सी, मम्मी कहिंदे जामना तोड़ लिआ, ते ना इह जी नीवीआं ही ने जामना, कोई उच्चीआं नहीं हैगीआं। जे उपरों हुंदीआं फिर तां आपां नूं कोई कूंडी बणाउणी पैंदी जां फिर आपां नूं कोई पौड़ी लाउणी पैंदी, तां करके जामना टुटदीआं। वैसे हुण इह नेड़े ही ने, मतलब हाथ नाल ही टुट जांदियां ने। ते कई बार ना कोई पक्की हुंदी आ आपां तोड़ लैणे, जिहड़ी कच्ची हुंदी आ विच्चे छड्ड दिंदे आ, फिर पक जांदी है जी। अज ना थोड़ी थोड़ी हल्की हवा चल रही है, फिर ना हवा नाल पक्कियां ते वैसे ही झड़न लग जांदियां ने। जे मतलब ना थल्ले कपड़ा विछाया होया कोई, फिर उह ते झड़ जांदियां ने जी। हुण मैं ना भांडा लै के आउंदी आं, फिर तोड़दी आं। ठीक है ठीक। लो जी, फिर जामणा दे कोल आ के तुहानूं दस्सिया वी इह फ्रैश फ्रैश खाने हुंदे आ जी आपां। बिल्कुल जामण ना, जिहड़ी जामणा नाल देखो ऐन पक गईआं जी हुण तां जामणा बिल्कुल, मतलब कि ना गुच्छिआं दे गुच्छे लगे पए ने जी। हुण आपां इहनूं तोड़दे आ। आ देखो बिल्कुल नीवीआं वी खड़ीआं ने, कोई ज़्यादा दूर जाण दी आपां नूं जरूरत नहीं हैगी। मम्मी मैनु उधर खड़े देख रहे ने, थोड़ी जामना खाने भी फिर आने। लो जी, आप जामना ने जड़िया लियाए, हुण इन्हां नूं धोने आ। देखो अपने किन्निया वधिया जामना ने, धो के फिर नमक ला के खाने आ जी। हाँ जी हाँ जी बिल्कुल। सत श्रीकाल जी। देखो जी, हुण जामणा दा मौसम आ गया, ते जामणा अपने घर तों कोई बाहलियां दूर नहीं हैगियां अपने। आ देखो सामने जामण लगी हुई आ, ते पहला मैं थोनू दिखाई भी है जी, तां करके हुण ना मेरे जिहड़े जामणा सीगियां तोड़ लिया जी। जदों मैं मम्मी मतलब कम कार साढ़े निबड़ जांदे ने, वेले हो जांदे आ, ਉਦੋਂ ਘੰਟਾ ਕੰਮ ਦਾ ਜਿਹੜਾ ਕੁਛ ਵਾਧੂ ਦਾ ਖਾਣਾ ਪੀਣਾ ਹੁੰਦਾ ਜਾਂ ਕੋਈ ਇੰਜੋਏ ਕਰੋ ਕੁਛ ਕਰੋ, ਉਹ ਕਰਦੇ ਹਾਂ ਜੀ। ਹੁਣ ਆਪਾਂ ਜਾਮਣਾ ਤੋੜ ਲਿਆ, ਅਤੇ ਹਲਕਾ ਹਲਕਾ ਜਿਹਾ ਨਮਕ ਲਾਇਆ, ਅਤੇ ਹੁਣ ਆਪਾਂ ਇਹਨਾਂ ਨੂੰ ਛੱਕਦੇ ਹਾਂ। ਬਿਲਕੁਲ ਫਰੈਸ਼ ਜਾਮਣਾ ਨੇ ਘਰ ਦੀਆਂ,
ਤੇ ਬਿਲਕੁਲ ਤਾਜ਼ੀਆਂ ਨੇ ਜੀ। ਪਹਿਲੀ ਗੱਲ ਤਾਂ ਇਹ ਘਰ ਦਾ ਫਰੂਟ ਹੋ ਗਿਆ, ਤੇ ਫਿਰ ਇਹ ਜਿਵੇਂ ਸ਼ੂਗਰ ਵਾਲਿਆਂ ਵਾਸਤੇ ਵੀ ਠੀਕ ਹੈ, ਆਮ ਵੀ ਸਾਰਿਆਂ ਵਾਸਤੇ ਠੀਕ ਹੈ ਜੀ। ਆਪਾਂ ਜਾਮਣ ਵੀ ਖਾ ਸਕਦੇ ਹਾਂ ਤੇ ਜੂਸ ਵੀ ਪੀ ਸਕਦੇ ਹਾਂ, ਇਹਦਾ ਸਿਰਕਾ ਵੀ ਬਣਦਾ, ਕਈ ਚੀਜ਼ਾਂ ਦੇ ਕੰਮ ਆਉਂਦੀ ਹੈ ਜੀ ਜਾਮਣ। ਤੇ ਬਾਕੀ ਨਾ ਜੀ ਮੈਂ ਤੁਹਾਨੂੰ ਅੱਜ ਇੱਕ ਮੇਨ ਗੱਲ ਦੱਸਦੀ ਹਾਂ। ਕਈ ਪਲ ਨਾ ਆਪਣੀ ਜ਼ਿੰਦਗੀ ਦੇ ਇਹੋ ਜਿਹੇ ਹੁੰਦੇ ਨੇ, ਮਤਲਬ ਕਿ ਉਹ ਜਿਹੜੀਆਂ ਯਾਦਾਂ ਨੇ ਉਹੀ ਛੱਡ ਕੇ ਚਲੇ ਜਾਂਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਕੋਈ ਯਾਦ ਹੁੰਦੀ ਆਪਣੀ ਉਹ ਪੇਕਿਆਂ ਦੀ ਹੁੰਦੀ ਹੈ। ਕਈ ਵਾਰ ਸਹੁਰਿਆਂ ਦੇ ਪਰਿਵਾਰ 'ਚ ਵੀ ਆਪਣੇ ਨਾਲ ਕੁਛ ਇਹੋ ਜਿਹਾ ਹੁੰਦਾ, ਕੁਛ ਇਹੋ ਜਿਹਾ ਵਧੀਆ ਜਿਹਾ ਹੁੰਦਾ ਕਿ ਉਹ ਬਸ ਜਦੋਂ ਯਾਦ ਕਰਦੇ ਹਾਂ ਉਸ ਪਲ ਨੂੰ ਤਾਂ ਉਹ ਸੋਚਦੇ ਹੀ ਰਹਿ ਜਾਂਦੇ ਆਪਾਂ ਕਿ ਕਦੇ ਆਪਣੀ ਜ਼ਿੰਦਗੀ ਵਿੱਚ ਉਹ ਪਲ ਵੀ ਆਇਆ ਸੀਗਾ, ਹੈ ਨਾ। ਕਾਸ਼ ਉਹ ਹਮੇਸ਼ਾ ਹੀ ਪਲ ਰਹਿੰਦਾ ਤਾਂ ਕਿੰਨਾ ਵਧੀਆ ਹੁੰਦਾ, ਕਿੰਨਾ ਚੰਗਾ ਹੁੰਦਾ। ਜਦੋਂ ਮਤਲਬ ਅਸੀਂ ਐਵੇਂ ਸਾਰੇ ਘਰ ਦੇ ਕੰਮ ਕਰਨ ਵੇਲ ਲੈਣੇ ਐਤਵਾਰ ਦਾ ਦਿਨ ਹੋਣਾ ਨਾ ਜੀ, ਫਿਰ ਅਸੀਂ ਨੇ ਜਦੋਂ ਹਜੇ ਆਦਮਿੰਦ ਹੈ ਨਹੀਂ ਸੀ ਤਾਂ ਗੁਰਦੁਆਰਾ ਹੰਸਾਲੀ ਸਾਹਿਬ ਚਲੇ ਜਾਣਾ ਅਤੇ ਉੱਥੇ ਜਾ ਕੇ ਮਤਲਬ ਕਿ ਉਹ ਗੁਰਦੁਆਰੇ ਆਪਾਂ ਮਹਾਰਾਜ ਸਾਹਿਬ ਦੇ ਦਰਸ਼ਨ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਬਹੁਤ ਜ਼ਿਆਦਾ ਆਨੰਦ ਆਉਂਦਾ ਸਭ ਨੂੰ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਤਾਂ। ਪਰ ਨਾ ਉੱਥੇ ਉਹ ਇਸ ਟਾਈਪ ਦਾ ਗੁਰਦੁਆਰਾ ਸੀ ਮਤਲਬ ਕਿ ਨਾ ਪੂਰਾ ਲੋਕ ਸਾਰੇ ਅਸੀਂ ਸਾਰੇ ਇੰਜੋਏ ਵੀ ਪੂਰਾ ਕਰਦੇ ਸੀਗੇ। ਉੱਥੇ ਬਾਬਾ ਜੀ ਹੁੰਦੇ ਸੀਗੇ ਅਤੇ ਜਦੋਂ ਮਤਲਬ ਬਾਬਾ ਜੀ ਦੇ ਦਰਸ਼ਨ ਕਰਨੇ ਹੁੰਦੇ, ਮਤਲਬ ਜਿਵੇਂ ਬੇਟਾ ਨਹੀਂ ਸੋਇਆ ਸੀ ਬਾਬਾ ਜੀ ਕੋਲ ਜਾਂਦੇ ਹੁੰਦੇ ਸੀ, ਮਤਲਬ ਜ਼ਿੰਦਗੀ ਦਾ ਉਹ ਪਲ ਹੈ ਜਿਹੜਾ ਉਹ ਯਾਦ ਹੈ, ਮੇਰੀ ਯਾਦ ਬਣ ਕੇ ਹੀ ਰਹਿ ਗਈ। ਪਹਿਲਾਂ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣਾ, ਫਿਰ ਪਾਠ ਕਰਨਾ, ਫਿਰ ਲੰਗਰ ਬਣਾਉਣਾ ਅਤੇ ਛਕਣਾ, ਫਿਰ ਬਾਬਾ ਜੀ ਦੀ ਕੁੰਡੀ ਖੁੱਲ੍ਹਦੀ ਸੀ ਅਤੇ ਦਰਸ਼ਨ ਕਰਕੇ ਘਰ ਨੂੰ ਆ ਜਾਣਾ। ਪਰ ਮੇਰੇ ਨਾਲ ਇਹੀ ਜੀ ਘਟਨਾ ਵਾਪਰੀ ਕਿ ਅਸੀਂ ਨਾ ਤਿੰਨ ਚਾਰ ਪੰਜ ਛੇ ਮਹੀਨੇ ਲਗਾਤਾਰ ਜਾਂਦੇ ਰਹੇ। ਬਾਬਾ ਜੀ ਨੇ ਨਾ ਸਾਡੇ ਵੱਲ ਝੱਕ ਹੀ ਨਾ ਦੇਖਿਆ ਹੀ ਨਹੀਂ ਸਾਡੇ ਵੱਲ, ਵੀ ਅਸੀਂ ਕੌਣ ਆ, ਕਿੱਥੋਂ ਆਏ ਹਾਂ ਅਤੇ ਕਿੱਧਰ ਨੂੰ ਜਾਣਾ। ਮੈਨੂੰ ਐਂ ਹੁੰਦਾ ਸੀਗਾ, ਮੇਰੇ ਨਾਲ ਮੇਰੀ ਦੀਦੀ ਵੀ ਜਾਂਦੇ ਹੁੰਦੇ ਸੀਗੇ, ਜਠਾਣੀ ਜੀ, ਉਹ ਕਹਿੰਦੇ ਹੁੰਦੇ ਸੀ ਕਿ ਬਾਬਾ ਜੀ ਇੱਕ ਝਲਕ ਜੇ ਦੇਖ ਲੈਣ ਤਾਂ ਉਹਨਾਂ ਦੀ ਦ੍ਰਿਸ਼ਟੀ ਹੈ ਜਿਹੜੀ ਜਿਹੜੇ ਇਨਸਾਨ 'ਤੇ ਪੈ ਜਾਂਦੀ ਹੈ ਤਾਂ ਜਿਹੜੇ ਮਤਲਬ ਕਈ ਵਾਰ ਆਪਣੇ ਕਰਮ ਨੇ ਜਿਹੜੇ ਬਦਲ ਜਾਂਦੇ ਨੇ ਆਪਣਾ, ਕੋਈ ਅਗਲਾ ਪਿਛਲਾ ਮਾੜਾ ਕਰਮ ਕਰਿਆ ਹੁੰਦਾ, ਕੀ ਪਤਾ ਜ਼ਿੰਦਗੀ 'ਚ ਕਦੋਂ ਪਿਛਲੇ ਜਨਮ 'ਚ ਆਪਾਂ ਨੇ ਕਿਸੇ ਦਾ ਕੀ ਬੁਰਾ ਕਰਿਆ ਜਿਹੜਾ ਆਪਣੇ ਨਾਲ ਵੀ ਇੰਨਾ ਬੁਰਾ ਹੋਇਆ ਸੀਗਾ। ਮਤਲਬ ਕਈ ਦੁੱਖ ਦੇ ਪਲ ਸੀਗੇ ਜਿਹੜੇ ਦੁੱਖ ਦੇ ਪਲ ਸੀਗੇ ਉਹ ਕੱਟੇ। ਪਰ ਜਦੋਂ ਨਾ ਬਾਬਾ ਜੀ ਨੇ ਮਤਲਬ ਕਈ ਵਾਰ ਤਾਂ ਉੱਥੇ ਮਤਲਬ ਆਪਣੇ ਆਸਣ 'ਤੇ ਬੈਠੇ ਅਸੀਂ ਦਰਸ਼ਨ ਕਰਕੇ ਆ ਜਾਣਾ, ਕਈ ਵਾਰ ਮਹਾਰਾਜਾ ਪ੍ਰਕਾਸ਼ ਦੂਜੀ ਸਾਈਡ ਹੁੰਦਾ ਸੀਗਾ, ਅਸੀਂ ਸੰਗਤ ਬਾਹਰ ਬੈਠੀ ਹੁੰਦੀ ਤਾਂ ਬਾਬਾ ਜੀ ਲਾਈਨ 'ਚੋਂ ਲੰਘੇ ਜਾਂਦੇ, ਉਹ ਝਾਕਦੇ ਨਾ ਸਾਡੇ ਵੱਲ। ਸਾਨੂੰ ਐਂ ਹੁੰਦਾ ਕਿ ਉਹ ਇੱਕ ਪਲ ਇੱਕ ਝਲਕ ਸਾਡੇ ਵੱਲ ਦੇਖਣ, ਵੀ ਜੋ ਇੱਕ ਝਲਕ ਵੀ ਸਾਡੇ ਵੱਲ ਦੇਖ ਲੈਣ, ਵੀ ਸਾਡਾ ਵੀ ਕੋਈ ਜਿਹੜਾ ਕਰਮ ਹੈ ਉਹ ਚੰਗਾ ਵਾੜਾ ਕੋਈ ਠੀਕ ਹੋ ਜਾਵੇ। ਚਲੋ ਜੀ ਸਮਾਂ ਬੀਤਦਾ ਗਿਆ, ਇੱਕ ਦਿਨ ਐਸਾ ਆਇਆ ਕਿ ਬਾਬਾ ਜੀ ਨੇ ਸਾਡੇ ਵੱਲ ਲੰਘੇ ਜਾਂਦਿਆਂ ਦੀ ਮਨ 'ਚ ਸੋਚ ਰਹੇ ਸੀਗੇ ਕਿ ਝਲਕ ਪਾਈ ਅਤੇ ਦੇਖੇ ਅਤੇ ਆਪਣਾ ਜਿਹੜਾ ਜਿਹੜੇ ਕੰਮ ਵਾਸਤੇ ਆਪਾਂ ਆਪਣੇ ਮਤਲਬ ਕਿ ਜ਼ਿੰਦਗੀ 'ਚ ਬਹੁਤ ਸਾਰੇ ਦੁੱਖ ਸੁੱਖ ਆਉਂਦੇ ਨੇ ਉਹ ਆਪਣੇ ਦੁੱਖ ਸੁੱਖ ਸੀ ਜਿਹੜੇ ਕੱਟੇ ਗਏ, ਅਤੇ 2015 'ਚ ਬਾਬਾ ਜੀ ਵੀ ਸਰੀਰ ਛੱਡ ਗਏ। ਉਸ ਤੋਂ ਬਾਅਦ ਜਿਵੇਂ ਬੇਟਾ ਆਦਮਿੰਦਰ ਤਾਂ ਹੁਣ 10 ਸਾਲ ਦਾ ਹੋ ਗਿਆ, ਜਦ ਹੈ ਨਹੀਂ ਸੀ ਜਦੋਂ ਅਸੀਂ ਜਾਂਦੇ ਹੁੰਦੇ ਸੀਗੇ, ਹੁਣ ਤਾਂ ਬਾਬਾ ਜੀ ਵੀ ਨਹੀਂ ਰਹੇ ਹੈਗੇ। ਤਾਂ ਜਦੋਂ ਅਸੀਂ ਸੋਚਦੇ ਹੁੰਦੇ ਹਾਂ ਕਿ ਕਾਸ਼ ਉਹ ਹੁਣ ਵੀ ਹੁੰਦੇ, ਹੈ ਨਾ, ਆਪਾਂ ਹੁਣ ਹੰਸਾਲੀ ਸਾਹਿਬ ਜਾਂਦੇ ਹੀ ਨਹੀਂ ਹੈਗੇ, ਵੀ ਹੁਣ ਜਾਂਦੇ ਦਰਸ਼ਨ ਕਰਦੇ, ਜਾਂ ਜ਼ਿੰਦਗੀ ਦਾ ਉਹ ਪਲ ਸੀਗਾ ਜਿਹੜਾ ਉਹ ਯਾਦ ਆ ਗਿਆ ਜੀ ਸਾਡੇ। ਮੈਂ ਮੰਮੀ ਬੈਠੇ ਸੀਗੇ ਵਿਹਲੇ, ਮੰਮੀ ਕਹਿਣ ਲੈ ਵੀ ਜੇ ਆਪਾਂ ਕਹਿੰਦੇ ਵਿਹਲੇ ਟਾਈਮ ਗੁਰਦੁਆਰਾ ਸਾਹਿਬ ਚਲੇ ਜਾਂਦੇ ਸੀਗੇ ਹੰਸਾਲੀ ਸਾਹਿਬ, ਹੁਣ ਤਾਂ ਅਸੀਂ ਪਿੰਡ ਦੇ ਗੁਰਦੁਆਰਾ ਜਿਵੇਂ ਮਦਰਪੁਰ ਵਗੈਰਾ ਜਾ ਆਉਂਦੇ ਹਾਂ। ਮਤਲਬ ਜ਼ਿੰਦਗੀ ਦਾ ਜਿਹੜਾ ਇਹ ਪਲ ਹੈ ਉਹ ਜਦੋਂ ਕਈ ਵਾਰ ਆਪਾਂ ਨੂੰ ਯਾਦ ਆਉਂਦਾ ਨਾ, ਉਹ ਇੱਕ ਯਾਦ ਜੀ ਛੱਡ ਕੇ ਚਲਿਆ ਜਾਂਦਾ। ਮੈਂ ਹੁਣ ਸੋਚਦੀ ਸੀ, ਮੈਂ ਕਿਹਾ ਵੀ ਜਦੋਂ ਆਪਾਂ ਸੋਚਦੇ ਹੁੰਦੇ ਸੀ ਕਿ ਕਾਸ਼ ਇੱਕ ਵਾਰ ਇੱਕ ਝਲਕ ਬਾਬਾ ਜੀ ਸਾਡੇ ਵੱਲ ਦੇਖਣ, ਪਰ ਜਦੋਂ ਉਹਨਾਂ ਨੇ ਦੇਖਿਆ ਆਪਣੀ ਦ੍ਰਿਸ਼ਟੀ ਨਹੀਂ ਹਟਾਈ ਤਾਂ ਆਏ ਸੰਡੇ ਜਦੋਂ ਵੀ ਅਸੀਂ ਜਾਂਦੇ ਤਾਂ ਸਾਡੇ ਵੱਲ ਉਹਨਾਂ ਨੇ ਜ਼ਰੂਰ ਦੇਖਣਾ। ਉਹ ਵੀ ਨਾ ਬੰਦੇ ਦੀ ਸ਼ਰਧਾ ਦੇਖਦੇ ਸੀਗੇ ਕਿ ਸ਼ਰਧਾ ਨਾਲ ਆਉਂਦੇ ਨੇ ਕਿ ਇਹ ਬਸ ਐਵੇਂ ਮਤਲਬ ਆਪਣਾ ਹਟ ਜਾਣਗੇ ਜਾਂ ਅਸੀਂ ਵੀ ਢੀਠ ਬਣੇ ਰਹੇ ਹਟੇ ਨਹੀਂ ਹੈਗੇ। ਤਾਂ ਕਰਕੇ ਐਂ ਜਦੋਂ ਜ਼ਿੰਦਗੀ ਦਾ ਕੋਈ ਪਲ ਹੈ ਜਿਹੜਾ ਜ਼ਰੂਰੀ ਨਹੀਂ ਹੈਗਾ, ਜਿਹੜੇ ਜ਼ਿੰਦਗੀ ਦੀਆਂ ਯਾਦਾਂ ਜਾਂ ਪਲ ਹੁੰਦੇ ਨੇ ਉਹ ਆਪਣੇ ਪੇਕਿਆਂ ਦੇ ਪਰਿਵਾਰ ਨਾਲ ਹੁੰਦੇ ਨੇ, ਨਹੀਂ ਜੀ ਸਹੁਰਿਆਂ ਦੇ ਪਰਿਵਾਰ 'ਚ ਵੀ ਕਈ ਇਹੋ ਜਿਹੇ ਪਲ ਹੁੰਦੇ ਨੇ ਜਿਹੜੇ ਬਸ ਯਾਦਾਂ ਬਣ ਕੇ ਹੀ ਰਹਿ ਜਾਂਦੇ ਨੇ। ਕਈ ਗੱਲਾਂ ਆਪਾਂ ਜਦੋਂ ਯਾਦ ਕਰਦੇ ਹਾਂ ਨਾ, ਮਤਲਬ ਉਸ ਟਾਈਮ ਦੀਆਂ ਜ਼ਿੰਦਗੀ ਦੇ ਪਲ ਦੀਆਂ, ਤਾਂ ਉਹ ਆਪਾਂ ਨੂੰ ਜਦੋਂ ਯਾਦ ਆਉਂਦੀਆਂ ਨੇ ਜਿਵੇਂ ਆਪਣੇ ਸਰੀਰ 'ਚ ਨਾ ਰੋਂਗਟੇ ਜੇ ਖੜ੍ਹੇ ਹੋ ਜਾਂਦੇ ਨੇ, ਜਿਵੇਂ ਆਪਾਂ ਕਹਿੰਦੇ ਵੀ ਖੂਨ ਦਾ ਪਾਣੀ ਬਣ ਗਿਆ, ਮਤਲਬ ਆਪਣੇ ਨਾ ਪਸੀਨਾ ਛੁੱਟਣ ਲੱਗ ਜਾਂਦਾ ਉਹ ਸੁਣ ਕੇ। ਚਲੋ ਜੀ ਫਿਰ ਬਾਬਾ ਜੀ ਦੀ ਕਿਰਪਾ ਹੋ ਗਈ, ਅਸੀਂ ਸੋਚਦੇ ਹੁੰਦੇ ਸੀ ਕਿ ਕਾਸ਼ ਇੱਕ ਝਲਕ ਉਹ ਸਾਡੇ ਵੱਲ ਦੇਖਣ, ਪਰ ਉਹਨਾਂ ਨੇ ਸਾਡੇ ਵੱਲ ਦੇਖਿਆ, ਸਾਡਾ ਮਤਲਬ ਜਿਹੜਾ ਜ਼ਿੰਦਗੀ ਦੇ ਜਿਹੜੇ ਆਪਣੇ ਜ਼ਿੰਦਗੀ ਸੀਗੀ ਉਹ ਪਲਟਾ ਖਾ ਗਈ, ਵਧੀਆ ਲਾਈਫ ਹੋ ਗਈ। ਅਤੇ ਹੁਣ ਮੈਂ ਜਿਹੜੇ ਕੰਮ ਕਾਰ ਸੀਗੇ ਆਪਣੇ ਨਿਬੇੜ ਲਏ ਨੇ, ਨਿਬੇੜ ਕੇ ਆਪਣਾ ਵਿਹਲੇ ਹੋ ਕੇ ਇਹ ਜਾਮਣਾ ਤੋੜੀਆਂ ਨੇ, ਇਹਨਾਂ ਨੂੰ ਤੁਹਾਨੂੰ ਦੱਸਿਆ ਵੀ ਨਮਕ ਲਗਾਇਆ, ਲਗਾ ਕੇ ਨਾ ਇਹਨਾਂ ਨੂੰ ਛੰਡਕ ਜੇ ਲਿਆ ਵਿੱਚ ਨਮਕ ਜੇ ਮਿਲ ਗਿਆ, ਫਿਰ ਆਪਾਂ ਇਹਨਾਂ ਨੂੰ
टेस्ट करते हैं जिहड़ियां जामणां ने इह जदों बिल्कुल ऐन देखो जामनी रंग तो भी ब्लैक कलर हो गया मिठियां ने जामणां ते खाण नूं बहुत टेस्टी ने। तुहाडे घर च वी जे जामण है तां हुण मौसम दे हिसाब नाल जामणां दा आनंद लो, नहीं फिर अपणियां भाई इक इक जामण ला लो। दिखाए आके वो सीधी जामना अपनी खड़े होके थोड़ा जा।